ਬਾਈ ਤੂੰ ਆ ਗਿਆ ਸਾਡੀਆਂ ਪੌਵਾਰਾਂ ਐਤਕੀ ਮੈਂ ਤੇਰੇ ਨਾਲ ਜਾਣਾ ਆ ਗਊ ਦੀ ਸੌਂ ਮੈਂ ਸਾਰੇ ਨਸ਼ੇ ਪੱਤੇ ਛੱਡਤੇ ਆ ਭੁੱਲਿਆ ਮੈਂ ਤੈਨੂੰ ਵੱਡੇ ਡਰਾਈਵਰ ਨੂੰ ਇਹ ਤੇਰੇ ਇਕੱਲੇ ਦੀ ਮਲਕੀਅਤ ਨਹੀਂ ਹੁਣ ਤੂੰ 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 ਮੇਰੇ ਨਾਲ ਗੱਲ ਕਰਨ ਆਇਆ ਜਾਂ ਲੜਨ ਆਇਆ ਦੇਖ ਨਿੱਕਿਆ ਆਪਾਂ ਸਕੇ ਭਰਾ ਹਾਂ ਇੱਕੋ ਮਾਂ ਦੇ ਜਾਏ ਤੂੰ ਜਿਹੜਾ ਬੂਟਾ ਲਾਇਆ ਨਾ ਆਪਣੇ ਦਾਦਾ ਜੀ ਦੀ ਕਬਰ ਤੇ ਅਸੀਂ ਉਹਨੂੰ ਰੋਜ਼ ਪਾਣੀ ਦੇਵਾਂਗੇ ਤੇ ਹਰਿਆ ਭਰਿਆ ਰੱਖਾਂਗੇ ਮੈਨੂੰ ਮਾਫ ਕਰਿਓ ਪਾਦਰੀ ਜੀ ਮੈਨੂੰ ਪਤਾ ਨਹੀਂ ਲੱਗਾ ਕਿ ਤੁਸੀਂ ਕਦੋਂ ਆਏ ਕਿੱਥੇ ਖੋਚਿਆ ਭਰਾਵਾ ਕਿਸ ਗੱਲ ਦਾ ਹੇਰਵਾ ਬੜਾ ਉਦਾਸਿਆ ਹੋਇਆ ਇੱਕ ਇਹੋ ਜਿਹੀ ਆਜ਼ਾਦੀ ਹੈ ਪਾਦਰੀ ਜੀ ਤੈਨੂੰ ਪਤਾ ਕਿ ਆਪਣੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ ਬੇਸ਼ੱਕ ਇਹ ਰੌਲਾ ਕਈ ਮਹੀਨਿਆਂ ਤੋਂ ਚੱਲ ਰਿਹਾ ਪਰ ਇੰਝ ਲੱਗਦਾ ਹੈ ਸਦੀਆਂ ਬੀਤ ਗਈਆਂ ਨੇ ਕੋਈ ਹੋਰ ਧੰਦਾ ਲੱਭ ਲੈ ਹੁਣ ਤੇਰੀ ਉਮਰ ਰਿਕਸ਼ਾ ਚਲਾਉਣ ਦੀ ਨਹੀਂ ਰਹੀ ਜਾਂ ਜਾ ਕੇ ਬਿਰਧ ਆਸ਼ਰਮ ਬਹਿ ਜਾ ਸਭ ਕਿਸਮਤ ਦੀਆਂ ਗੱਲਾਂ ਨੇ ਜੀ ਜਦੋਂ ਤੱਕ ਹੱਥ ਪੈਰ ਚੱਲਦੇ ਆ ਵਾਹੀ ਜਾਵਾਂਗੇ ਰਿਕਸ਼ਾ ਮੈਂ ਤੁਹਾਨੂੰ ਪੀਜ਼ਾ ਖਵਾਉਣ ਕਿਉਂ ਲੈ ਕੇ ਆਇਆ ਵੈਸੇ ਮੈਂ ਵੀ ਸੋਚ ਰਹੀ ਸੀ ਤੇਰੇ ਵਰਗਾ ਕੰਜੂਸ ਮੱਖੀ ਚੂਸ ਮੈਨੂੰ ਪੀਜ਼ਾ ਕਿਉਂ ਖਵਾ ਰਿਹਾ ਹੁਣ ਲੱਗਣਗੇ ਖਾੜਿਆਂ ਤੇ ਖਾੜੇ ਨਾਲੇ ਤੂੰ ਮੈਨੂੰ ਸੁੱਚੇ ਧਾਗਿਆਂ ਦੀ ਫਰਮਾਇਸ਼ ਕੀਤੀ ਸੀ ਨਾ ਆ ਲੈ ਚੱਕ ਫੇ ਹਾਏ ਮੈਂ ਮਰ ਜਾ ਮੈਂ ਸਭ ਸਮਝਦਾ ਤੁਹਾਨੂੰ ਇਹ ਪੈਸੇ ਠੱਗਣ ਦੇ ਬਹਾਨੇ ਹੈ ਭਣੀ ਕਰਨੀ ਹੈ ਅਲੇ ਫੜ ਦਵਾ ਹੋ ਪਰ ਮੈਂ ਤਾਂ ਤੁਹਾਡਾ ਬਕਾਇਆ ਮੋੜ ਆਇਆ ਸੀ ਨਾ